Well, guys, how you keeping today? This is Ali here from Tourist Mentor channel, and ਅੱਜ ਅਸੀਂ ਦੋਸਤੋ ਵੀਡੀਓ ਦਾ ਆਗਾਜ਼ ਕੁਛ ਇਸ ਤਰ੍ਹਾਂ ਕਰਦੇ ਹਾਂ ਕਿ ਅਸੀਂ ਇਸ ਟੌਪਿਕ ਦੇ ਉੱਤੇ ਦੋ ਆਲਰੇਡੀ ਵੀਡੀਓ ਅਸੀਂ ਬਣਾ ਚੁੱਕੇ ਹਾਂ। ਇੱਕ ਸੀਗੀ ਟੂਰਿਸਟ, ਦੂਸਰੀ ਸੀਗੀ ਸਟੂਡੈਂਟ, ਹਾਊ ਟੂ ਗੈਟ ਅ ਟੂਰਿਸਟ ਐਂਡ ਅ ਸਟੂਡੈਂਟ ਵੀਜ਼ਾ। ਤਾਂ ਇਹਦੇ ਨਾਲ ਹੀ ਰਿਲੇਟਡ ਆ ਵੀਡੀਓ ਆਹ ਵਾਲੀ ਜਿਹੜੀ ਮੈਂ ਬਣਾ ਰਿਹਾ ਵਾਂ। ਇਹ ਵੀਡੀਓ ਹੈਗੀ ਆ ਐਮਪਲੋਇਮੈਂਟ ਪਰਮਿਟ, ਹਾਊ ਟੂ ਗੈਟ ਐਮਪਲੋਇਮੈਂਟ ਪਰਮਿਟ ਫॉर ਆਇਰਲੈਂਡ, ਕਿ ਵਰਕ ਪਰਮਿਟ ਜਿਹੜਾ ਵਾ ਉਹ ਆਇਰਲੈਂਡ ਦਾ ਅਸੀਂ ਕਿਸ ਤਰ੍ਹਾਂ ਹਾਸਲ ਕਰ ਸਕਦੇ ਹਾਂ। ਵੀਡੀਓ ਦਾ ਆਗਾਜ਼ ਕਰਨ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਰਿਕੁਐਸਟ ਆ ਕਿ ਜਿਹੜੇ ਮੇਰੇ ਦੋਸਤ ਆਲਰੇਡੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਚੁੱਕੇ ਆ ਉਹ ਪਲੀਜ਼ ਆਪਣੇ ਫੈਮਿਲੀ ਫਰੈਂਡ ਦੇ ਨਾਲ ਇਹਨੂੰ ਸ਼ੇਅਰ ਕਰਨ, ਅਤੇ ਜਿਹੜੇ ਮੇਰੇ ਨਵੇਂ ਆਉਣ ਵਾਲੇ ਦੋਸਤ ਆ ਵੈਲਕਮ, ਤਾਂ ਉਹ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਲਾਈਕ ਕਮੈਂਟ ਤਾਂ ਬੈਲ ਆਈਕਨ ਨੂੰ ਪ੍ਰੈਸ ਕਰਨ। ਜੀ ਅਸੀਂ ਵੀਡੀਓ ਦਾ ਆਗਾਜ਼ ਕਰਦੇ ਹਾਂ ਕਿ ਵੀਡੀਓ ਮੇਰੀ ਐਂਡ ਤੱਕ ਦੇਖਣਾ ਪਲੀਜ਼, ਅਤੇ ਅਗਰ ਕੋਈ ਫਿਰ ਵੀ ਸਵਾਲ ਲੈ ਜਾਵੇ ਮੈਂ ਨਾ ਦੱਸ ਸਕਾਂ ਤੇ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਮੈਨੂੰ ਪੁੱਛ ਲਿਓ, ਮੈਂ ਡਿਟੇਲ ਦੇ ਨਾਲ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਅਤੇ ਅਸੀਂ ਇਹ ਜਿਹੜੇ ਆ ਨਾ ਜਿਹੜੇ ਐਮਪਲੋਇਮੈਂਟ ਪਰਮਿਟ ਜਿਹੜੇ ਆ ਇਹ ਹੈਗੇ ਆ ਨਾਨ EU ਨੈਸ਼ਨਲ ਵਾਸਤੇ। ਨਾਨ EU ਨੈਸ਼ਨਲ ਉਹ ਨੈਸ਼ਨਲ ਹੁੰਦੇ ਆ, ਯਾਨੀ ਕਿ ਉਹ ਕੰਟਰੀਜ਼ ਆ ਜਿਹੜੀ ਉਹ EU ਟੈਰੀਟੋਰੀ ਦੇ ਵਿੱਚ ਨਹੀਂ ਆਉਂਦੀ। ਠੀਕ ਆ, ਏਸ਼ੀਅਨ ਵੀ ਆ, ਕੁਛ ਕੰਟਰੀਆਂ ਹੋਰ ਵੀ ਆ, ਅਤੇ ਜਿਹੜੀ EU ਟੈਰੀਟੋਰੀ ਦੇ ਵਿੱਚ ਨਹੀਂ ਆਉਂਦੀ ਉਹਨਾਂ ਨੂੰ ਕਹਿੰਦੇ ਆ EU ਨੈਸ਼ਨਲ, ਨਾਨ EU ਨੈਸ਼ਨਲ। ਅਤੇ ਉਹਦਾ ਕ੍ਰਾਈਟੇਰੀਆ ਕੀ ਆ, ਉਹਦੀ ਕੈਟਾਗਰੀ ਕੀ ਆ, ਅਤੇ ਤੁਸੀਂ ਉਹਦਾ ਵੀਜ਼ਾ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਆ, ਕਿਤਨੇ ਪੈਸੇ ਲੱਗਣਗੇ, ਉਹਦਾ ਡਿਊਰੇਸ਼ਨ ਕੀ ਆ। ਅਤੇ ਦੋਸਤੋ ਤੁਸੀਂ ਅੱਜ ਜਿਹੜੇ ਏਜੰਟ ਵਗੈਰਾ ਵਾ ਅੱਜ ਦੇ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਵਿੱਚ ਕਿ ਜੀ ਉਹ ਫਲਾਨਾ ਵਾ ਬੰਦਾ ਨੇ ਕੰਸਲਟੈਂਸੀ ਖੋਲ੍ਹੀ ਆ। ਮੇਰੀ ਕੋਈ ਕੰਸਲਟੈਂਸੀ ਨਹੀਂ ਆ, ਕੋਈ ਮੈਂ ਤੁਹਾਨੂੰ ਇਹ ਹੈਲਪ ਆਊਟ ਕਰ ਸਕਦਾ ਕਿ ਵੀਜ਼ਾ ਤੁਸੀਂ ਕਿਸ ਤਰ੍ਹਾਂ ਆਪਣੇ ਹੀ ਬਲਬੂਤੇ 'ਤੇ ਤੁਸੀਂ ਕਿਸ ਤਰ੍ਹਾਂ ਲੈ ਸਕਦੇ ਆ। ਚਲੋ ਜੀ, ਉਹਦੀ ਤੁਹਾਨੂੰ ਕਿਹੜਾ ਕ੍ਰਿਟੀਕਲ ਐਮਪਲੋਇਮੈਂਟ ਪਰਮਿਟ ਆ ਜਾਂ ਵਰਕ ਪਰਮਿਟ ਆ, ਉਹਦੀ ਤੁਹਾਨੂੰ ਮੈਂ ਕੈਟਾਗਰੀ ਦੱਸ ਦਿੰਦਾ ਵਾਂ ਕਿ ਤੁਸੀਂ ਕਿਹੜੀ ਕੈਟਾਗਰੀ ਦੇ ਨਾਲ ਉਹ ਜਿਹੜਾ ਵਾ ਤੁਸੀਂ ਉਹਦੇ ਵਿੱਚ ਅਗਰ ਅਪਲਾਈ ਕਰੋ ਤਾਂ ਤੁਸੀਂ ਵੀਜ਼ਾ ਆਸਾਨੀ ਦੇ ਨਾਲ ਹਾਸਲ ਕਰ ਸਕਦੇ ਆ। ਉਹਦੇ ਵਿੱਚ ਇਸ ਤਰ੍ਹਾਂ ਹੁੰਦਾ ਜੀ ਕਿ ਪ੍ਰੋਡਕਸ਼ਨ ਮੈਨੇਜਰ ਐਂਡ ਡਾਇਰੈਕਟਰ ਹੁੰਦੇ ਆ, ਓਬਵੀਅਸਲੀ ਦ ਡਾਕਟਰਸ ਆ, ਨਰਸ ਆ, ਮੇਲ ਆ ਔਰ ਫੀਮੇਲ ਆ, ਡੈਂਟਿਸਟ ਟੈਕਨੀਸ਼ੀਅਨ ਆ, IT ਐਂਡ ਟੈਲੀਕਮਿਊਨੀਕੇਸ਼ਨ ਦੇ ਮੈਨੇਜਰ ਔਰ ਡਾਇਰੈਕਟਰ ਆ, ਹੈਲਥ ਐਂਡ ਸੋਸ਼ਲ ਸਰਵਿਸਿਜ਼ ਦੇ ਮੈਨੇਜਰ ਐਂਡ ਡਾਇਰੈਕਟਰ ਆ, ਫਿਰ ਸੀਨੀਅਰ ਹੈਲਥ ਸਰਵਿਸਿਜ਼ ਐਂਡ ਪਬਲਿਕ ਹੈਲਥ ਮੈਨੇਜਰ ਐਂਡ ਡਾਇਰੈਕਟਰ ਆ। ਠੀਕ ਆ, ਇੰਜੀਨੀਅਰ ਆ, ਉਹ ਚਾਹੇ ਉਹ ਆਪਣਾ ਇਲੈਕਟ੍ਰੀਕਲ ਆ ਜਾਂ ਉਹ ਮਕੈਨੀਕਲ ਆ। ਫਿਰ ਉਸ ਤੋਂ ਇਲਾਵਾ ਕੈਮੀਕਲ ਸਾਇੰਟਿਸਟ ਆ ਇਨ ਮੈਨੂਫੈਕਚਰਿੰਗ ਦੇ ਵਿੱਚ। ਠੀਕ ਆ, ਤਾਂ ਲਿਸਟ ਬੜੀ ਲੰਬੀ ਆ। ਅਤੇ ਖੈਰ ਇਹ ਮੈਂ ਤੁਹਾਨੂੰ ਕੁਛ ਚੀਜ਼ਾਂ ਦੱਸੀਆਂ। ਹਾਂ, ਹੁਣ ਜਿਹੜੀ ਚੀਜ਼ ਆ ਨਾ ਆਪਾਂ ਡਿਸਕਸ ਕਰਦੇ ਹਾਂ ਇਹਦੇ ਬਾਰੇ ਕਿ ਜਿਹੜੇ ਨਰਸ ਆ, ਮੇਲ ਔਰ ਫੀਮੇਲ, ਤੁਸੀਂ ਅਗਰ ਤੁਹਾਡੇ 'ਚੋਂ ਕਈ ਦੋਸਤ ਅਗਰ ਕਿਤੇ ਯੂਰਪ 'ਚ ਘੁੰਮੇ ਹੋਣ ਜਾਂ ਅਮਰੀਕਾ ਕੈਨੇਡਾ 'ਚ ਗਏ ਹੋਣ, ਤੁਸੀਂ ਕੋਈ ਚੀਜ਼ ਅਗਰ ਖੁਦਾ ਨਾ ਖਾਸਤਾ ਤੁਹਾਨੂੰ ਜਾਣਾ ਪਵੇ ਕਿਸੇ ਹੌਸਪੀਟਲ ਦੇ ਵਿੱਚ, ਤੁਸੀਂ ਨੋਟ ਕਰਕੇ ਦੇਖਿਓ ਕਿ ਉੱਥੇ ਜਿਹੜੀਆਂ ਨਾ ਸਾਡੀ ਸਾਊਥ ਸਾਈਡ ਆ ਕੇਰਲਾ ਇੰਡੀਆ ਦੇ ਵਿੱਚ, ਉਹਦੇ ਨਰਸ ਬਹੁਤ ਜ਼ਿਆਦਾ ਵਾ। ਉਹ ਚਾਹੇ ਮੇਲ ਆ ਚਾਹੇ ਫੀਮੇਲ ਆ, ਉਹ ਬਹੁਤ ਜ਼ਿਆਦਾ ਵਾ। ਉਹਦੇ ਵਿੱਚ ਇਸ ਤਰ੍ਹਾਂ ਹੁੰਦਾ ਵਾ ਕਿ ਇੱਕ ਤਾਂ ਉਹਨਾਂ ਦੀ ਜਿਹੜੀ ਲੈਂਗੁਏਜ ਆ ਉਹ ਮੇਰਾ ਖਿਆਲ ਆ ਕਿ ਉਹ ਸੈਕੰਡ ਲੈਂਗੁਏਜ ਉਹਨਾਂ ਦੀ ਇੰਗਲਿਸ਼ ਆ। ਅਤੇ ਦੂਸਰਾ ਉਹਨਾਂ ਦਾ ਜਿਹੜਾ ਵਾ ਲਿਟਰੇਸੀ ਰੇਟ ਜਿਹੜਾ ਵਾ ਨਾ ਵੈਰੀ ਹਾਈ ਆ। ਅਗਰ ਤੁਸੀਂ ਆਲ ਓਵਰ ਦਾ ਇੰਡੀਆ ਚੈੱਕ ਕਰੋ ਨਾ, ਉਹਨਾਂ ਦਾ ਲਿਟਰੇਸੀ ਰੇਟ ਬਹੁਤ ਹਾਈ ਆ। ਅਤੇ ਖੈਰ ਉਹ ਗੱਲ ਅਸੀਂ ਮੌਜੂ ਚੇਂਜ ਹੋ ਜਾਣਾ ਕਿ ਉਹ ਨਰਸਿਸ ਮੈਂ ਬਹੁਤ ਜ਼ਿਆਦਾ ਦੇਖੀਆਂ, ਈਵਨ ਦੋ ਆਇਰਲੈਂਡ ਦੇ ਵਿੱਚ, ਇੰਗਲੈਂਡ ਦੇ ਵਿੱਚ, ਕੈਨੇਡਾ ਦੇ ਵਿੱਚ, ਆਲ ਓਵਰ ਦਾ ਯੂਰਪ, ਮਿਡਲ ਈਸਟ ਦੇ ਵਿੱਚ ਵੀ ਬਹੁਤ ਜ਼ਿਆਦਾ ਵਾ ਕੇਰਲਾ ਦੇ ਨਰਸ, ਮੇਲ ਐਂਡ ਫੀਮੇਲ। ਅਤੇ ਖੈਰ ਅਗਰ ਕੋਈ ਨਰਸ ਆ, ਮੇਲ ਆ ਜਾਂ ਫੀਮੇਲ ਆ, ਉਹ ਆਇਰਲੈਂਡ ਅਪਲਾਈ ਕਰਨਾ ਚਾਹੁੰਦੇ ਆ, ਇੱਥੇ ਬਹੁਤ ਜ਼ਿਆਦਾ ਜਿਹੜੀਆਂ ਵਾ ਰਿਕਰੂਟਮੈਂਟ ਕੰਪਨੀਆਂ ਵਾ, ਤੁਸੀਂ ਉਹਨਾਂ ਨੂੰ ਅਪਲਾਈ ਕਰੋ। ਤੁਹਾਡਾ ਵੀਜ਼ਾ ਜਿਹੜਾ ਵਾ
ਉਹ 90% ਮੈਨੂੰ ਗਰੰਟੀ ਨਾ ਕਰਨਾ ਕਿ ਤੁਹਾਡਾ ਵੀਜ਼ਾ ਹੋ ਜਾਏਗਾ, ਐਮਪਲੋਇਮੈਂਟ ਜਿਹੜਾ ਵਾ ਪਰਮਿਟ ਤੁਹਾਡਾ ਲੱਗ ਜਾਏਗਾ। ਦੂਸਰਾ ਜਿਹੜਾ ਵਾ ਉਹ ਡਾਕਟਰ ਦਾ ਤਾਂ ਚਲੋ ਉਹ ਤਾਂ ਪੂਰੀ ਆਲ ਓਵਰ ਦਾ ਵਰਲਡ ਆ, ਤੁਹਾਨੂੰ ਪਤਾ ਹੀ ਆ। ਤੀਸਰਾ ਜਿਹੜੀ ਫੈਸੀਨੇਟ ਕੀਤੀ ਨਾ ਚੀਜ਼, ਉਹ ਸੀਗੇ ਰੇਡੀਓਗ੍ਰਾਫਰ, ਜਿਹੜੇ ਸਾਦੇ ਲਫ਼ਜ਼ਾਂ ਜਿਹੜੇ ਐਕਸਰੇ ਲੈਂਦੇ ਆ ਨਾ, ਕੋਈ ਫ੍ਰੈਕਚਰ ਹੋ ਜਾਵੇ ਬੋਨ ਦਾ ਜਾਂ ਕੋਈ, ਉਹ ਐਕਸਰੇ ਲੈਂਦੇ ਆ ਉਹਨਾਂ ਦਾ, ਉਹ ਪਰਮਿਟ ਵੀ ਬਹੁਤ ਈਜ਼ੀ ਆ। ਬਹੁਤ ਘੱਟ ਲੋਕ ਸ਼ਾਇਦ ਇਹਦੇ ਬਾਰੇ ਜਾਣਦੇ ਹੋਣ। ਜਾਂ ਜਿਹੜੇ ਆਹ MRI ਜਿਹੜੇ ਹੁੰਦੇ ਟੈਕਨੀਸ਼ੀਅਨ ਵੀ, ਅਤੇ ਜਿਹੜੇ MRI ਸਕੈਨ ਕਰਦੇ ਆ, ਉਹਨਾਂ ਦੇ ਇੱਥੇ ਪਰਮਿਟ ਜਿਹੜੇ ਆ ਨਾ ਉਹ ਕਦਰੇ ਈਜ਼ੀ ਆ। ਕੋਈ ਮੇਰਾ ਦੋਸਤ ਜਾਂ ਆਪਣਾ ਕੋਈ ਭਾਈ ਇੱਥੇ ਅਪਲਾਈ ਕਰਨਾ ਚਾਹੁੰਦਾ, ਮੇਲ ਆ ਜਾਂ ਫੀਮੇਲ ਆ, ਅਤੇ ਉਹ ਤੁਸੀਂ ਜ਼ਰੂਰ ਅਪਲਾਈ ਕਰੋ। ਰਿਕਰੂਟਮੈਂਟ ਕੰਪਨੀਆਂ ਵਾ ਇੱਥੇ ਬਹੁਤ ਜ਼ਿਆਦਾ, ਹਸਪੀਟਲਸ ਆ, ਉਹ ਜਿਹੜੇ ਡਾਇਰੈਕਟ ਵੀ ਜਿਹੜੇ ਆ ਉਹ ਤੁਹਾਨੂੰ ਜਿਹੜੇ ਆ ਉਹ ਹਾਇਰ ਕਰ ਸਕਦੇ ਆ। ਨਹੀਂ ਤਾਂ ਜ਼ਿਆਦਾਤਰ ਰਿਕਰੂਟਮੈਂਟ ਕੰਪਨੀਆਂ ਵਾ, ਤੁਸੀਂ ਅਗਰ ਉਹਨਾਂ ਨਾਲ ਗੱਲ ਕਰੋਗੇ ਤਾਂ ਤੁਹਾਨੂੰ ਉਹ ਜ਼ਰੂਰ ਉਹ ਹਾਇਰ ਕਰ ਲੈਣਗੇ। 80% ਚਾਂਸਿਸ ਆ ਉਹਦੇ ਵੀਜ਼ੇ ਦੇ, 90% ਕਿ ਤੁਹਾਨੂੰ ਵੀਜ਼ਾ ਉਹ ਦੇ ਦੇਣਗੇ, ਠੀਕ ਆ। ਉਸ ਤੋਂ ਬਾਅਦ ਇੱਕ ਇਹਨਾਂ ਦੀ ਕੈਟਾਗਰੀ ਹੁੰਦੀ ਆ, ਉਹ ਹੁੰਦੀ ਆ ਇੰਟਰਾ ਐਮਪਲੋਇਮੈਂਟ ਪਰਮਿਟ। ਇੰਟਰਾ ਐਮਪਲੋਇਮੈਂਟ ਉਹਦੀ ਤੁਹਾਨੂੰ ਮੈਂ ਇਸ ਤਰ੍ਹਾਂ ਸਮਝਾਉਣਾ ਵਾ। ਉਹ ਇਸ ਤਰ੍ਹਾਂ ਹੁੰਦਾ ਵਾ ਕਿ ਅਗਰ ਕੋਈ ਆਇਰਿਸ਼ ਬੇਸ ਕੰਪਨੀ ਆ ਕੋਈ, ਜਾਂ ਮਲਟੀਨੈਸ਼ਨਲ ਕੰਪਨੀ ਆ, ਜਿਸ ਤਰ੍ਹਾਂ ਮਤਲਬ ਕਈ ਮੈਂ ਅਗਰ ਨਾਮ ਲਊਂਗਾ ਤਾਂ ਪਤਾ ਨਹੀਂ, KFC ਚਲੋ ਕਹਿ ਲਓ ਜੀ ਤੁਸੀਂ, KFC ਆ ਜਾਂ ਮੈਕਡੋਨਲਡ ਆ ਜਾਂ ਉਹ ਡੋਮੀਨੋਸ ਪੀਜ਼ਾ ਵਾ, ਇਹ ਖੈਰ ਆਇਰਿਸ਼ ਬੇਸ ਨਹੀਂ ਆ, ਲੇਕਿਨ ਇਹ ਮਲਟੀਨੈਸ਼ਨਲ ਕੰਪਨੀਆਂ ਵਾ। ਉਹਨਾਂ ਦਾ ਕੋਈ ਡਾਇਰੈਕਟਰ ਆ ਜਾਂ ਉਹਨਾਂ ਦਾ ਕੋਈ ਮੈਨੇਜਰ ਆ, ਉਹ ਅਗਰ ਟ੍ਰੇਨਿੰਗ ਵਾਸਤੇ ਆਇਰਲੈਂਡ ਆਉਣਾ ਚਾਹੁੰਦਾ ਵਾ, ਜਿੰਨੀ ਵੀ ਟ੍ਰੇਨਿੰਗ ਹੋਵੇ, 1 ਸਾਲ ਦੀ, 2 ਸਾਲ ਦੀ, 3 ਸਾਲ ਦੀ, ਉਹ ਉਹਨਾਂ ਨੂੰ ਪਰਮਿਟ ਦੇਣਗੇ। ਲੇਕਿਨ ਉਹਦੇ ਵਾਸਤੇ ਸ਼ਰਤ ਇਹ ਆ ਕਿ ਉਹਦੀ ਸੈਲਰੀ ਜਿਹੜੀ ਆ ਨਾ, ਉਹਦੀ ਪੇ 40,000 ਯੂਰੋ ਸਾਲ ਦੀ ਮਿਨੀਮਮ ਹੋਣੀ ਚਾਹੀਦੀ ਆ। ਅਤੇ ਉਹ ਪੇ ਵੀ ਜਿਸ ਕੰਟਰੀ ਤੋਂ ਆ ਰਿਹਾ ਵਾ ਟ੍ਰੇਨਿੰਗ ਕਰਨ ਵਾਸਤੇ, ਉਹ ਹੀ ਉਹਨੂੰ ਪੇ ਕਰੇਗੀ। ਇਹ ਸਿਰਫ ਇਹਨੂੰ ਟ੍ਰੇਨ ਕਰਨਗੇ ਅਤੇ ਇਹਨੂੰ ਪਰਮਿਟ ਦੇਣਗੇ। ਅਤੇ ਉਹ ਜਿੰਨੀ ਦੇਰ ਇੱਥੇ ਰਹੇਗਾ, ਅਗਰ ਬੱਚੇ ਵੀ ਆਉਣਾ ਚਾਹਣ ਉਹਦੇ ਬੱਚੇ ਵੀ ਆ ਸਕਦੇ ਆ, ਤਾਂ ਕਿ ਉਹਨਾਂ ਦੀ ਸਕੂਲਿੰਗ ਦਾ ਕੋਈ ਮਸਲਾ ਜਾਂ ਕਾਲਜ ਜਾਂ ਉਹ ਨਾ ਉਹਨਾਂ ਦਾ ਮਸਲਾ ਨਾ ਬਣੇ। ਦੂਸਰਾ ਹੁੰਦਾ ਵਾ ਕਿ ਕੋਈ ਆਇਰਿਸ਼ ਬੇਸਡ ਕੰਪਨੀ ਆ, ਕੋਈ ਫਰੈਂਚਾਈਜ਼ ਆ ਜਿਹੜੀ ਆਇਰਲੈਂਡ ਦੀ ਆ, ਉਹ ਮਤਲਬ ਕਿਤੇ ਬਾਹਰ ਆ ਉਹ, ਅਤੇ ਉਹਨਾਂ ਨੇ ਹਾਇਰ ਕੀਤਾ ਵਾ ਕੋਈ ਨਾਨ EU ਨੈਸ਼ਨਲ। ਲੈਟ ਸਪੋਜ਼ ਕਿ ਉਹ ਜਰਮਨੀ ਦੇ ਵਿੱਚ ਆ, ਕੋਈ ਇਹਨਾਂ ਦੀ ਕੰਪਨੀ ਆ, ਫਰਜ਼ ਕਰ ਲਓ ਕਿ ਬਿਲੀ ਆ ਕੋਈ ਕੰਪਨੀ, ਇੱਕ ਗੱਲ ਕਰ ਰਹੇ ਆ ਕਿ ਬਿਲੀ ਕੰਪਨੀ ਆ, ਅਤੇ ਉਹ ਜਰਮਨੀ ਦੇ ਵਿੱਚ ਵੀ ਆ। ਉਹਨਾਂ ਨੇ ਕੋਈ ਨਾਨ EU ਹਾਇਰ ਕੀਤਾ ਹੋਇਆ, ਅਤੇ ਉਹਨਾਂ ਨੇ ਹੁਣ ਉਹ ਚਾਹੁੰਦੇ ਆ ਕਿ ਅਸੀਂ ਨਾ ਇਹਨੂੰ ਟ੍ਰੇਨਿੰਗ ਵਾਸਤੇ ਆਇਰਲੈਂਡ ਭੇਜਿਆ ਜਾਵੇ, ਜਾਂ ਉਹ ਬੰਦਾ ਜੋਬ ਛੱਡ ਚੁੱਕਿਆ ਵਾ, ਉਹ ਕਹਿੰਦਾ ਯਾਰ ਮੈਂ ਇਸੇ ਕੰਪਨੀ 'ਚ, ਮੈਂ ਇੱਥੇ ਇੰਨੀ ਦੇਰ ਜੋਬ ਕੀਤੀ ਹੈ ਜਰਮਨੀ 'ਚ, ਮੈਂ ਹੁਣ ਆਇਰਲੈਂਡ ਅਪਲਾਈ ਕਰਨਾ ਚਾਹੁੰਦਾ ਵਾਂ, ਇਹਦੀ ਪੇ ਠੀਕ ਆ ਜਾਂ ਜੋ ਵੀ ਆ ਉਹਦੇ, ਉਹ ਇੱਥੇ ਆ ਸਕਦਾ ਵਾ। ਅਤੇ ਉਹ ਸੈਲਰੀ ਜਿਹੜੀ ਉਹਦੀ ਪੇ ਆ ਨਾ, ਉਹ ਮਿਨੀਮਮ ਜਿਹੜੀ ਆ ਉਹ 40K ਤੋਂ ਉੱਤੇ ਹੋਣੀ ਚਾਹੀਦੀ ਆ। ਇੱਕ ਤਾਂ ਆਹ ਦੋ ਚੀਜ਼ਾਂ, ਇਹਨੂੰ ਇੰਟਰਾ ਐਮਪਲੋਇਮੈਂਟ ਪਰਮਿਟ ਕਹਿੰਦੇ ਆ। ਇੱਕ ਪਰਮਿਟ ਇਹਨਾਂ ਦਾ ਨਿਕਲਦਾ ਵਾ, ਉਹ ਕੰਟਰੈਕਟ ਐਂਡ ਸਰਵਿਸਿਜ਼ ਹੁੰਦੀ ਆ। ਮਿਸਾਲ ਦੇ ਤੌਰ 'ਤੇ ਔਨਲਾਈਨ ਕੋਈ ਕੰਟਰੈਕਟ ਲਾਉਂਦੇ ਆ, ਅਜ਼ਿਊਮ ਕਰੋ ਕਿ ਕੋਈ ਚੀਜ਼ ਇਹ ਬਣਾਉਣਾ ਚਾਹ ਰਹੇ ਆ, ਕੋਈ ਸਟਰਕਚਰ ਬਣਾਉਣਾ ਚਾਹ ਰਹੇ ਆ, ਜਾਂ ਕੋਈ ਬਿਲਡਿੰਗ ਬਣਾਉਣਾ ਚਾਹ ਰਹੇ ਆ। ਮੈਂ ਮਿਸਾਲ ਦੇ ਤੌਰ 'ਤੇ ਕਹਿ ਰਿਹਾ ਕਿ ਉਹ ਕਹਿੰਦੇ ਆ ਕਿ ਯਾਰ ਅਸੀਂ ਨਾ ਔਨਲਾਈਨ ਕੰਟਰੈਕਟ ਲਾਇਆ ਵਾ, ਪੂਰੀ ਦੁਨੀਆ ਦੇ ਵਿੱਚੋਂ ਸਾਨੂੰ ਕੋਈ ਵੀ ਜਿਹੜਾ ਵਾ ਨਾ ਉਹ ਇਹਨੂੰ ਜੁਆਇਨ ਕਰ ਸਕਦਾ ਵਾ, ਅਤੇ ਤੁਸੀਂ ਕੰਟਰੈਕਟ ਲੈ ਲੈਂਦੇ ਆ, ਅਤੇ ਜਿੰਨੀ ਦੇਰ ਦਾ ਕੰਟਰੈਕਟ ਹੋਏਗਾ ਤੁਹਾਨੂੰ ਉਤਨੀ ਦੇਰ ਦਾ ਵੀਜ਼ਾ ਲੱਭ ਜਾਏਗਾ। ਉਹ ਈਜ਼ੀਲੀ ਲੱਭ ਜਾਂਦਾ, ਉਹਦੇ ਵਿੱਚ ਕੋਈ ਨਹੀਂ ਚੱਕਰ ਨਹੀਂ ਹੁੰਦਾ। ਇੱਕ ਹੁੰਦਾ ਵਾ ਇਹਨਾਂ ਦਾ ਪਰਮਿਟ, ਉਹਨੂੰ ਕਹਿੰਦੇ ਆ ਇੰਡੀਪੈਂਡੈਂਟ ਐਮਪਲੋਇਮੈਂਟ ਪਰਮਿਟ। ਇੰਡੀਪੈਂਡੈਂਟ ਐਮਪਲੋਇਮੈਂਟ ਪਰਮਿਟ ਇਸ ਤਰ੍ਹਾਂ ਹੁੰਦਾ ਵਾ ਕਿ ਥੋੜ੍ਹੀ ਜਿਹੀ ਉਹਦੀ ਕੈਟਾਗਰੀ ਡਿਫਰੈਂਟ ਆ। ਉਹ ਇਸ ਤਰ੍ਹਾਂ ਹੁੰਦਾ ਵਾ ਕਿ ਅਗਰ ਕਿਸੇ ਦਾ ਕੋਈ ਪੇਰੈਂਟਸ ਇੱਥੇ ਆ, ਜਾਂ ਫਾਦਰ ਆ ਜਾਂ ਮਦਰ ਆ, ਜਾਂ ਦੋਨੋਂ ਇੱਥੇ ਆ,
ਤੇ ਉਹਨਾਂ ਦੇ ਫੈਮਿਲੀ ਮੈਂਬਰ ਆਉਂਦੇ ਬਲੱਡ ਰਿਲੇਸ਼ਨ ਲਾਈਕ ਸਨ ਔਰ ਡਾਟਰ। ਅਗਰ ਤਾਂ ਅੰਡਰ 18 ਆ ਫਿਰ ਤਾਂ ਉਹਨਾਂ ਨੂੰ ਇਹ ਵੀਜ਼ਾ ਨਹੀਂ ਚਾਹੀਦਾ। ਅਗਰ ਉਹ ਥੋੜ੍ਹੇ ਜ਼ਿਆਦਾ ਵਾ ਏਜ 'ਤੇ, ਮੇਰਾ ਖਿਆਲ 22 ਸਾਲ ਤੱਕ ਆ ਉਹ ਇੱਥੇ ਆਣ ਕੇ ਉਹਨਾਂ ਨੂੰ ਵਿਜ਼ਿਟ ਕਰਦੇ ਆ ਅਤੇ ਉਹਨਾਂ ਨੂੰ ਕੋਈ ਜੋਬ ਆਫਰ ਲੈਟਰ ਦੇ ਦਿੰਦਾ ਵਾ ਕਿ ਜੀ ਮੈਂ ਤੁਹਾਨੂੰ ਜੋਬ ਦਿੰਦਾ ਵਾ, 40 ਆਵਰ ਦਿੰਦਾ ਤੁਹਾਨੂੰ, ਮੈਂ 40 ਆਵਰ ਦਿੰਦਾ ਵਾ, ਇਤਨੀ ਪੇ ਦਊਂਗਾ। ਉਹ ਲਿਖ ਕੇ ਦੇ ਦਿੰਦੇ ਆ ਅਤੇ ਉਹਨਾਂ ਨੂੰ ਵੀ ਪਰਮਿਟ ਲੱਭ ਜਾਂਦਾ ਵਾ। ਅੱਛਾ, ਇੱਕ ਚੀਜ਼ ਹੋਰ ਆ ਕਿ ਇੱਥੇ ਹੁਣ ਜਿਸ ਤਰ੍ਹਾਂ ਇੰਗਲੈਂਡ ਦੇ ਵਿੱਚ ਵੀ, ਆਇਰਲੈਂਡ ਦੇ ਵਿੱਚ ਵੀ, ਇੱਥੋਂ ਇਹਨਾਂ ਨੇ ਕੋਈ ਟੇਕਵੇ ਆ ਜਾਂ ਕੋਈ ਰੈਸਟੋਰੈਂਟ ਆ, ਇਹਨਾਂ ਨੇ ਨਾ ਕਿਹਾ ਕਿ ਸਾਨੂੰ ਸ਼ੈਫ ਚਾਹੀਦਾ ਵਾ, ਸ਼ੈਫ ਚਾਹੀਦਾ। ਇਹਨਾਂ ਨੇ ਪਾਕਿਸਤਾਨ ਨੂੰ ਬੁਲਾ ਲਿਆ। ਖੈਰ ਹੁਣ ਨਹੀਂ ਇਹ ਸ਼ੈਫ ਦੀ ਕੈਟਾਗਰੀ ਦੇ ਵਿੱਚ ਵੀਜ਼ਾ ਨਹੀਂ ਦਿੰਦੇ, ਪਾਕਿਸਤਾਨੀਆਂ ਨੂੰ ਨਹੀਂ ਦਿੰਦੇ, ਇੰਡੀਅਨ ਨੂੰ ਨਹੀਂ ਦਿੰਦੇ। ਹਾਰਡ ਆ, ਇਹ ਨਹੀਂ ਕਹਿੰਦਾ ਵੀ ਦਿੰਦੇ ਹੀ ਨਹੀਂ, ਹਾਰਡ ਆ। ਉਹ ਕੀ ਆ ਕਿ ਮਤਲਬ ਉਹ ਕਿਤੇ ਪਾਕਿਸਤਾਨੀ ਜਾਂ ਇੰਡੀਅਨ ਜਾਂ ਬੰਗਲਾਦੇਸ਼ੀ ਜਾਂ ਸ਼੍ਰੀਲੰਕਨ ਉਹ ਕੰਮ ਕਰ ਰਿਹਾ, ਦੁਬਈ ਦੇ ਵਿੱਚ ਲਾ ਲਓ, ਕੁਵੈਤ 'ਚ ਲਾ ਲਓ, ਸਾਊਦੀ ਅਰੇਬੀਆ 'ਚ ਲਾ ਲਓ, ਅਤੇ ਸ਼ੈਫ ਹੀ ਜੋਬ ਕਰ ਰਿਹਾ ਉਹਨਾਂ ਨੂੰ ਪਰਮਿਟ ਲੱਭ ਜਾਂਦੇ ਆ। ਹੁਣ ਜਿਹੜਾ ਕਵੇ ਕਿ ਮੈਂ ਪਾਕਿਸਤਾਨ ਨੂੰ ਡਾਇਰੈਕਟ ਇੱਥੇ ਆਊਂਗਾ, ਉਹ ਮੁਸ਼ਕਿਲ ਆ, ਹੁਣ ਨਹੀਂ ਦਿੰਦੇ। ਇਹਨਾਂ ਨੇ ਨਾ ਉਹ ਲੈਂਗੁਏਜ ਕੋਰਸ ਕਰ ਦਿੱਤਾ ਵਾ, ਉਹ ਕੋਰਸ ਪਾਸ ਕਰਨਗੇ। ਉਹ ਬੜੀ ਲੰਬੀ ਇੱਕ ਡੀਟੇਲ ਆ। ਇੱਥੇ ਬੜੇ ਲੋਕਾਂ ਨਾਲ ਫਰਾਡ ਵੀ ਹੋਏ ਆ ਕਿ ਉਹ ਕਿਸੇ ਬੰਦਿਆਂ ਨੇ ਉਹਨਾਂ ਕੋਲ ਪੈਸੇ ਲੈ ਲਏ ਕਿ ਜੀ ਤੁਸੀਂ 5000 ਦਿਓ, ਸਾਡਾ 5000 ਲੱਗ ਜਾਣਾ। ਤੁਹਾਨੂੰ ਮੈਂ ਫੀਸ ਦਾ ਵੀ ਦੱਸਦਾ, ਦੀ ਫੀਸ ਟੋਟਲ ਹੈ ਕਿੰਨੀ ਆ ਇੰਪਲੋਇਮੈਂਟ ਪਰਮਿਟ ਦੀ। ਆਖਰ ਜੀ 5000 ਦਿਓ, ਅਸੀਂ ਤੁਹਾਡਾ ਵੀਜ਼ਾ ਲਵਾ ਦਿੰਦੇ ਆ ਅਤੇ ਤੁਸੀਂ ਇੱਥੇ ਆਣ ਕੇ ਜੋਬ ਕਰੋ, ਇਹ ਆ ਉਹ ਆ। ਉਹ ਜਿਸ ਤਰ੍ਹਾਂ ਇਹਨਾਂ ਦੇ ਏਜੰਟਾਂ ਦੇ ਹੁੰਦੇ ਆ ਕੁਲੀਗੇ, ਅਤੇ ਉਹ ਬੁਲਾ ਲਏ ਇੱਥੇ। ਜਦੋਂ ਇੱਥੇ ਆਏ ਅਤੇ ਇੱਥੇ ਕੰਮ ਹੀ ਕੋਈ ਨਹੀਂ, ਅਤੇ ਉਹ ਵਿਚਾਰੇ ਦੇਖਣ ਕਿ ਅਸੀਂ ਤਾਂ ਯਾਰ ਇਤਨੇ ਇਤਨੇ ਪੈਸੇ ਦੇ ਕੇ ਆਏ ਆ। ਜਿਹੜਾ ਇੱਕ ਮੈਂ ਸਮਝਦਾ ਕਿ ਇਲੀਗਲ ਵੇ ਆ, ਤੁਸੀਂ ਪ੍ਰੋਪਰ ਆਪਣੀ ਸਕਿੱਲ ਦੇ ਵਿੱਚ ਆਓ। ਖੈਰ ਉਹ ਆ ਗਏ ਇੱਥੇ ਜੀ। ਉਹ ਬਾਅਦ ਦੇ ਵਿੱਚੋਂ ਉਹ ਜਦੋਂ ਵੀਜ਼ਾ ਰੀਨਿਊ ਕਰਵਾਉਣ ਗਏ ਸਾਲ ਬਾਅਦ, ਉਹ ਉਹਨਾਂ ਨੇ ਕਿਹਾ ਕਿ ਇਹ ਤਾਂ ਕੰਪਨੀ ਕੋਈ ਨਹੀਂ ਗੀ ਜਾਂ ਇੱਥੇ ਤਾਂ ਚੱਕਰ ਹੀ ਕੋਈ ਨਹੀਂ ਗਾ। ਉਹ ਵਿਚਾਰੇ ਡਿਪੋਰਟ ਹੋਏ ਆ, ਇਲੀਗਲ ਹੋ ਗਏ, ਹਾਲੋ ਬੇਹਾਲ ਹੋ ਗਏ। ਇੱਥੇ ਬੜੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਐਕਸਪੈਂਸਿਵ ਕੰਟਰੀ ਆ ਇਹ। ਐਨੀਵੇ, ਅਸੀਂ ਥੋੜ੍ਹਾ ਜਿਹਾ ਮੈਨੂੰ ਇਹਨਾਂ ਦੇ ਮੈਂ ਤੁਹਾਨੂੰ ਨੈਗੇਟਿਵ ਪਹਿਲੋਂ ਵੀ ਦੱਸ ਦਿੱਤੇ ਕਿ ਇਸ ਤਰ੍ਹਾਂ ਤੁਸੀਂ ਵੀਜ਼ੇ ਨਾ ਆਪਣੇ ਅਪਲਾਈ ਕਰੋ ਕਿ ਜੀ ਮੈਂ ਆਪਣੀ ਜ਼ਮੀਨ ਵੇਚ ਦਿੰਦਾ ਵਾਂ, ਮੈਂ ਆਪਣਾ ਜਿਹੜਾ ਵਾ ਉਹ ਕੋਈ ਐਨੀਮਲ ਵੇਚ ਕੇ ਅਤੇ ਮੈਂ ਯੂਰਪ ਚੱਲ ਜਾਂਦਾ ਵਾਂ। ਤੁਸੀਂ ਤੁਹਾਡੇ ਕੋਲ ਸਕਿੱਲ ਹੈ ਨਹੀਂ, ਇੱਥੇ ਆਣ ਕੇ ਤੁਸੀਂ ਔਡ ਜੋਬਾਂ ਕਰਨੀਆਂ ਵਾ, ਕਲੀਨਿੰਗ ਦੀ ਕਰ ਲਓਗੇ, ਡਿਸ਼ ਵਾਸ਼ਿੰਗ ਦੀ ਕਰ ਲਓਗੇ, ਅਤੇ ਉਹਦਾ ਮਜ਼ਾ ਕੋਈ ਨਹੀਂ ਗਾ। ਇਤਨੇ ਪੈਸੇ ਲਾਏ ਕਿਸ ਤਰ੍ਹਾਂ ਪੂਰੇ ਕਰੋਗੇ? ਤੁਸੀਂ ਇੱਥੇ ਦੀ ਮਿੱਟੀ ਇੱਥੇ ਹੀ ਲੱਗੀ ਜਾਣੀ ਆ। ਅਤੇ ਅੱਛਾ ਜੀ, ਹੁਣ ਇਹਦੀ ਫੀਸ ਵੱਲ ਆ ਜਾਈਏ। ਇਹਦੀ ਫੀਸ ਜਿਹੜੀ ਆ ਨਾ, ਉਹਦੀ ਐਪਲੀਕੇਸ਼ਨ ਫਾਰਮ ਤੁਸੀਂ ਡਾਊਨਲੋਡ ਕੇ ਫਿਲ ਕਰਕੇ ਜਦੋਂ ਭੇਜੋਗੇ ਨਾ, ਤੁਸੀਂ ਆ ਨੋਟ ਕਰ ਲਓ, inif.gov.ie। ਇਹਦੇ ਉੱਤੇ ਫੀਸਾਂ ਲਿਖੀਆਂ ਵਾ। ਮੈਂ ਤੁਹਾਨੂੰ ਦੱਸ ਦਿੰਦਾ, ਅੱਜ ਦੀ ਫੀਸ ਜਿਹੜੀ ਆ ਉਹ 1000 ਯੂਰੋ ਆ, 1000 ਯੂਰੋ। ਅਤੇ ਜਦੋਂ ਤੁਸੀਂ ਰੀਨਿਊ ਕਰਵਾਓਗੇ, ਇਹ ਡਿਪੈਂਡ ਕਰਦਾ ਕਿ ਤੁਹਾਡੀ ਕੈਟਾਗਰੀ ਕਿਹੜੀ ਆ। ਉਹ ਕਈ 300 ਵੀ ਲੈ ਲੈਂਦੇ, ਕਈ ਰੀਨਿਊਬਲ ਦੀ ਕੋਈ 500 ਵੀ ਲੈ ਲੈਂਦੇ ਆ। ਅਤੇ ਕੁਛ ਕੈਟਾਗਰੀ ਐਸੀਆਂ ਵਾ ਕਿ ਜਿਹੜੀ ਉਹ 1024 ਯਾਨੀ ਕਿ 2 ਈਅਰ ਦਾ ਹੁੰਦਾ, 1000 ਯੂਰੋ 2 ਈਅਰ ਦਾ। ਅਤੇ ਅਗਰ ਮੇਰੀ ਵੀਡੀਓ ਤੁਹਾਨੂੰ ਦੇ ਵਿੱਚ ਕੋਈ ਵੀ ਕੁਐਸਚਨ ਆਵੇ, ਮੇਰੀ ਵੀਡੀਓ ਮੈਂ ਡਿਟੇਲ ਨਾਲ ਆਪਣੇ ਵੱਲੋਂ ਦੱਸਣ ਦੀ ਕੋਸ਼ਿਸ਼ ਕੀਤੀ ਆ। ਅਗਰ ਕੋਈ ਵੀ ਕਿਸੇ ਕਿਸਮ ਦਾ ਵੀ ਕੁਐਸਚਨ ਹੋਵੇ, ਤੁਸੀਂ ਮੈਨੂੰ ਕਮੈਂਟ ਦੇ ਵਿੱਚ ਪੁੱਛ ਲੈਣਾ। ਅਗਰ ਕੋਈ ਸ਼ਾਇਦ ਰਹਿ ਗਈ ਆ, ਕਿਉਂ ਮੈਂ ਹੁਣ ਇੱਕੋ ਹੀ ਫਲੋ ਦੇ ਵਿੱਚ ਬੋਲ ਰਿਹਾ ਵਾਂ, ਅਤੇ ਹੋ ਸਕਦਾ ਮੇਰੇ ਕੋਲ ਕੋਈ ਗਲਤੀ ਵੀ ਹੋ ਗਈ ਹੋਵੇ, ਅਤੇ ਆਪਣਾ ਭਾਈ ਸਮਝ ਕੇ, ਬੱਚਾ ਸਮਝ ਕੇ ਅਤੇ ਮੈਨੂੰ ਮਾफ़ ਕਰ ਦੇਣਾ। ਅਤੇ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ। ਸ਼ੁਕਰੀਆ ਜਨਾਬ, ਆਪਣਾ ਖਿਆਲ ਰੱਖਿਓ।